सारे जने बहुत प्रेम नाल बड़े ध्यान नाल बड़े गौर नाल बैठ के सरवण कर रहे हो जिथे तुसीं तवज्जो दे के सुनदे हो उत्थे ताडी जथे नूं माया दे रूप अंदर बहुत वड्डा माण सन्मान आप सभना वल्लों प्राप्त हो रहा है। असल मायने विच असीं माण सन्मान दे काबल नहीं, मैं आप जी दे प्यार मोहरे सिर झुकांदा हाँ। आप सारी संगत दी चढ़दी कला वास्ते सतगुरु जी दे पवित्र चरणों विच अरदास बेनती अपने ताडी जथे वल्लों करदा, वाहिगुरु जी मेरा दा मीह पाण सारी संगत नूं गुरबाणी दा प्यार नितनेम दी दात गुरु गुरु जपण दा बल अपने चरणां दी मुहब्बत अते अपने दर आई सारी संगत नूं सतगुरु जी अमृत वेले दी दात दे नाल नवाजण। याद रखना जिन्हां नूं अमृत वेला मिल गया उहनां नूं सारा कुछ ही मिल जांदा है, जिन्हों नितनेम मिल गया उहनां घाटा नहीं किसे गल दा रह जांदा। अकाल पुरख वाहिगुरु जी कृपा करन सारिआं नूं नितनेम दी दात बख्शिश करन, सारिआं नूं अमृत वेले दी दात बख्शिश करन। इह गुरु चरणां च अरदास बेनती करदा होइआ अपनी गल नूं निरंतर जारी रखना चाहुंदा है। इलाके भरतियां जुम्मेवार शख्सियतां पंथक शख्सियतां संगत विच विराजमान ने बड़े सत्कारयोग कैप्टन साहब मलकीत सिंह जी बीए साहब जिहड़े कि ढाडियां दे उस्ताद ने, इन्हां दे चंडे हुए बहुत प्रसिद्ध बुलारे स्टेजां दे उत्ते कौम की सेवा करते हैं। इन्हां दे विद्यार्थी ने ज्ञानी गुरचरण सिंह जी बीए साहब मेरे वड्डे भरा ने, तो बहुत प्यार करते हैं दास दे जत्थे दे नाल। बीए साहब हुणी उन्हां दे साथी सरदार राजेंद्र सिंह जी संगत विच बैठे है, उन्होंने वालों ढाडी जत्थे नूं बहुत सारा माण सत्कार मिलिया। तो सत्कारयोग कैप्टन बलकीत सिंह जी बीए साहब उन्होंने ढाडी जत्थे दे सरंगी मास्टर भाई बहादुर सिंह जी भौरिया साहब उन्होंने वालों भी ढाडी जत्थे नूं असीसा आईया। लखनऊ साहब के मैनेजर साहब दो बार टैलीफोन पर गल हुई मैनेजर साहब के नाल, जदों मैं गुरु तेग बहादुर साहब जी के विआह का प्रसंग लिख रहा सा ना, तो उस वेले दो बार इन्हों के नाल बचन बलास होए।
अकाल पर कृपा करने गुरमत दियां मुहब्बतां हमेशा वास्ते सतगुरु जी जिंदाबाद रखण। श्रोमणी गुरुद्वारा प्रबंधक कमेटी के मैंबर साहबान सरदार गुरदीप सिंह जी भानोखेड़ी वाले, मैं उन्होंने बाबत जो सुनिया बी एस एफ की जबान तो कि सवेर में गुरद्वारा साहब आप जाके नितनेम करते हैं, गुरु घर के नाल जुड़े हुए हैं, तो आप सेवावान करते हैं, डाली की सेवा करते हैं, इदा के सेवक प्रबंध में होने चाहिए है। सत संगत ऐसी भावना वाले जोड़े सेवादार है ना, वो सिखी के प्रबंध में होने चाहिए है। ये जिथे आप 400 साल मना रहे हैं उत्थे इस वरे के अंदर ननकाणा साहब के शहीदों का 100 साल भी नाले नाल मनाया जा रहा। ननकाणा साहब के उस साके की जिहड़ी पिछोकड़ की दास्तान है ना, ये उहो ही है कि जिहड़े सेवक लोग सन वो प्रबंधक नहीं रहे, जिहड़े प्रबंधक लोग सन वो सेवक नहीं रहे। जदों प्रबंधक सेवक बन के रहिंदे ने ते सत संगत कौम का साथ सुखाला रहिंदा है, ते जदों सेवक चौधरी बन के बह जाते हैं ना, जदों प्रबंधक कड़म चौधरी बन जाते हैं, उदों कौम का साह घुटना शुरू हो जाता है। सतगुरु कृपा करन, मैं आप सारे की चढ़ती कला वास्ते गुरु चरणा अरदास करदा, प्रधान साहब सरदार सुरजीत सिंह जी, भाई साहब भाई शेर सिंह जी, सारे वालों ढाडी जत्थे नूं असीसां मिल रही हैं। मैं सारे की चढ़ती कला वास्ते दिलों कामना करता हुआ, गुरु चरणा अरदास करता हुआ अपनी गल नूं निरंतर जारी रखना चाहुंदा। सची सरकार गुरु हरगोबिंद साहब महाराज ढाडियां दे पितामा भाई गुरदास जी ने कहा, वड जोधा बहु परोपकारी। जिहड़े परोपकारी होंदे ने योधे नहीं होंदे, तो जिहड़े योधे होंदे ओह कदे परोपकारी नहीं होंदे। पर साडे गुरु दे घर दी इह बड़ियाई आ, बहुत वड्डी विलखणती विलखणता दी बात है कि इत्थे अग ते पाणी इकट्ठे ने, इत्थे दरबार साहिब ते अकाल तख्त इकट्ठे ने, इत्थे तस्वी ते तलवार दोनों नूं प्यार मिलदा है, इत्थे भगती ते शक्ति, बाणी ते बाणा, इबादत ते शहादत, रबाब अते नगारा इकट्ठे मिल जांदे ने। ये गुरु नानक दे घर दीआं बड़ियाईआं ने ना, इत्थे धर्म अते राजनीति एक प्लेटफार्म दे उत्ते सतगुरु महाराज ने इकट्ठी कर दित्ती। अज भी श्री अकाल तख्त साहब ते जाओ ना, दसवें पातशाह दे ते छेवें पातशाह दे दादे पोते दे दोनों दे तीर पए ने अकाल तख्त साहब ते। रोजाना राह राज साहब जी दे पाठ तों बाद विच संगतां नूं दर्शन दीदार करवाए जाते हैं विरासती निशानियां दे। अकाल तख्त साहब जी के विहड़े दे विच बैठ जायो, रहरा साहब जी की समाप्ति तो बाद विच वो विरासती निशानियां दे दर्शन दीदार करवाए जाते हैं। उन्हां विरासती निशानियां दे विच सतगुरां दे तीर जदों आउंदे आ ना, उन्हां तीरां नूं गौर नाल तकियो, हरेक तीर दे नाल एक एक तोला सवा सवा तोला सोना लगा होया, सवा सवा तोला एक एक तोला सोना लगा। सोना उदों भी सस्ता नहीं सी, उदों सोने का भा एक तोले का 12.5 रुपये तोला हुंदा सी। डॉक्टर गंडा सिंह ने किताब लिखी है हुक्मनामे, पंजाबी यूनिवर्सिटी पटियाले वाले ने छापी आ, उहदे अंदर जिक्र हुंदा कि दसवें पातशाह दे टाइम सोने का भा 12.5 रुपये तोला हुंदा सी, ते उदों 10 रुपये जिहदे कोले हुंदे सी उह अपने आप नूं शाहूकार समझदा हुंदा सी। इहदा मतलब है 12.5 रुपये थोड़े नहीं। हुण तीर ते गोलियां अपणियां दे नहीं मारियां जांदियां। सरदार जसवंत सिंह जी बैठे ने दास दे जत्थे नूं बहुत प्यार करते हैं, गुरु तेग बहादुर साहब जी के नाम के उत्तों जो विद्या का केंद्र आप जी के नगर में चलता है, उत्थों के प्रबंधक ने सत्कारयोग प्रिंसीपल साहब भैन जी उन्होंने छोटिया बच्चिया की बहुत सोहनी तैयारी करवाई सी। मेरे तो पहला बच्चिया जड़िया बोल के गई ना, उम्र बड़िया निकलिया सी, पर उन्होंने शब्दावली बड़ी लशेदार ते बड़ी कमाल की पेश की थी। सत संगत मैं इन्होंने बच्चिया की चढ़ती कला की अरदास करदा, प्रिंसीपल साहब के उदम मुड़े मैं सिर चुका। सरदार जसवंत सिंह जी, तुहाडी सारी टीम नूं मैं मुबारकबाद आखदा। सत संगत गुरु नौवें पातशाह की बात पा रहे हैं, पर गल कर रहे हैं कि सतगुरों के तीर जिहड़े ने एक एक तीर दे नाल 12.5 तोला सोना लगा है। तीर ते गोलियां अपने दे नहीं मारियां जांदियां, बगानियां दे मारियां जांदियां। किसी सिख ने पूछा, पातशाह जिहने तीर मारना उहनूं तीर दे नाल इन्ना महंगा सोना नाल भेजण दी की लोड़ है? ते सतगुरु कहण लगे, गुरसिखा राजा आप लड़न नहीं आउंदा, लड़न ते गरीबां दे पुत आउंदे ने, तनखाहां ते लड़ना आउंदे ने। जिहदे तीर बच गया, जे ते उह बंदा मर गया, उहदे परिवार वाले सोना बेच के उहदी अंतम क्रिया कर देणगे, उहदियां आखरी रस्मां निभा देणगे। ते जे उह बंदा बच गया, मरिया नहीं केवल फटड़ हो गया, फिर सोना बेच के अपना इलाज करवा लू। इहनूं कहिंदे ने वड जोधा बहु परोपकारी। सत संगत परोपकार करना, मारन लग्यां ने भी परोपकार करना। छेवें पातशाह जी दियां कैसियां बातां ने,
ਉਹਨਾਂ ਦੇ ਘਰ ਇੱਕ ਸਾਹਿਬਜ਼ਾਦਾ ਪ੍ਰਗਟ ਹੋਇਆ, ਬਾਬਾ ਤੇਗ ਬਹਾਦਰ ਜਿਨ੍ਹਾਂ ਨੂੰ ਆਪਾਂ ਆਖਦੇ ਹਾਂ। ਨਮਸਕਾਰ ਹੈ ਨੌਵੇਂ ਪਾਤਸ਼ਾਹ ਮਹਾਰਾਜ ਨੂੰ, ਧਰਮ ਦੀ ਆਜ਼ਾਦੀ ਦੇ ਹੱਕ ਵਿੱਚ ਖਲੋਣ ਵਾਲੇ ਪਾਤਸ਼ਾਹ। ਜਦੋਂ ਔਰੰਗਜ਼ੇਬ ਬਾਦਸ਼ਾਹ ਕਹਿੰਦਾ ਸੀ ਨਾ, ਇਹ ਤੇਗ ਬਹਾਦਰ ਤੂੰ ਆਪ ਤਿਲਕ ਲਾਉਂਦਾ ਨਹੀਂ, ਆਪ ਜੰਝੂ ਪਾਉਂਦਾ ਨਹੀਂ, ਫਿਰ ਇਹਨਾਂ ਦੀ ਖਾਤਰ ਇੱਥੇ ਚਾਂਦਨੀ ਚੌਂਕ ਵਿੱਚ ਚੌਂਕੜਾ ਮਾਰਨ ਵਾਸਤੇ ਕਿਉਂ ਤਿਆਰ ਹੈ? ਅਤੇ ਨੌਵੇਂ ਪਾਤਸ਼ਾਹ ਨੇ ਜਿਹੜੀ ਗੱਲ ਕਹੀ, ਮੈਂ ਸਤਿਗੁਰੂ ਜੀ ਦੀ ਸ਼ਹਾਦਤ ਵਾਲਾ ਪੱਖ ਨਹੀਂ ਛੂਣਾ, ਕੇਵਲ ਮੈਂ ਇੱਕ ਵੱਲ ਆਪ ਜੀ ਦੀ ਸੇਵਾ ਦੇ ਵਿੱਚ ਕਹਿਣੀ ਹੈ। ਜਲਾਲੂਦੀਨ ਜਲਾਦ ਆਇਆ, ਚਰਨ ਸਿੰਘ ਸਫਰੀ ਜੀ ਦੀਆਂ ਲਾਈਨਾਂ ਨੇ, ਉਹ ਜਲਾਦ ਨੇ ਆ ਕੇ ਕਿਹਾ, ਕਹਿੰਦਾ ਉਹ ਬਾਬਾ, ਨੌਵੇਂ ਪਾਤਸ਼ਾਹ ਨੂੰ ਕਹਿ ਰਿਹਾ ਜਲਾਦ, ਕਹਿੰਦਾ ਉਹ ਬਾਬਾ ਜਾਣੀ ਜਾਣਨਾ ਗੱਲ ਨੂੰ ਜਾਣਦਾ ਵੀ ਹੈ, ਕਾਹਤੋਂ ਜਾਣ ਕੇ ਜਾਣ ਗਵਾ ਰਿਹਾ ਹੈ। ਸਰਦਾਰ ਚਰਨ ਸਿੰਘ ਸਫਰੀ ਲਿਖਦੇ ਨੇ, ਉਹ ਬਾਬਾ ਜਾਣੀ ਜਾਣਨਾ ਗੱਲ ਨੂੰ ਜਾਣਦਾ ਵੀ ਹੈ, ਕਾਹਤੋਂ ਜਾਣ ਕੇ ਜਾਣ ਗਵਾ ਰਿਹਾ ਹੈ, ਪਿੱਛੇ ਲੱਗ ਕੇ ਬੜੇ ਬ੍ਰਾਹਮਣਾਂ ਦੇ ਰੌਲਾ ਜੜੇ ਜਨੇਊ ਦਾ ਪਾ ਰਿਹਾ ਹੈ, ਇਹਨਾਂ ਵਕਤ ਕਟਾਉਣਾ ਨਹੀਂ ਕੋਈ ਤੇਰਾ, ਤੂੰ ਜਿਹਨਾਂ ਵਾਸਤੇ ਸ਼ੀਸ ਕਟਾ ਰਿਹਾ ਹੈ ਇਹਨਾਂ ਤੇਰਾ ਟਾਈਮ ਨਹੀਂ ਕਟਾਉਣਾ। ਨੌਵੇਂ ਪਾਤਸ਼ਾਹ ਕਹਿੰਦੇ ਔਰੰਗਜ਼ੇਬ, ਰਾਜ ਹੁੰਦਾ ਹਿੰਦੂਆਂ ਦਾ ਅਤੇ ਜ਼ੁਲਮ ਹੁੰਦਾ ਤੁਹਾਡੇ ਮੁਸਲਮਾਨਾਂ ਦੇ ਉੱਤੇ, ਮੇਰੇ ਕੋਲ ਹੁਣ ਕਸ਼ਮੀਰੀ ਪੰਡਿਤ ਆਏ ਨੇ, ਜੇ ਮੁਸਲਮਾਨ ਆ ਜਾਂਦੇ ਨਾ ਮੇਰੇ ਕੋਲ, ਮੈਂ ਤਾਂ ਵੀ ਇਸੇ ਤਰ੍ਹਾਂ ਆ ਜਾਣਾ ਸੀ, ਮੈਨੂੰ ਹਿੰਦੂਆਂ ਜਾਂ ਮੁਸਲਮਾਨਾਂ ਦੇ ਨਾਲ ਨਹੀਂ, ਮੈਨੂੰ ਤੇ ਧਰਮਾਂ ਦੇ ਉੱਤੇ ਲੱਗ ਰਹੀਆਂ ਪਾਬੰਦੀਆਂ ਦੇ ਨਾਲ ਨਫ਼ਰਤ ਹੈ। ਧਰਮਾਂ ਦੀ ਆਜ਼ਾਦੀ ਵਾਸਤੇ ਨੌਵੇਂ ਪਾਤਸ਼ਾਹ ਆਪਣੇ ਦਿਲ ਅੰਦਰ ਕੈਸਾ ਠਾਠਾਂ ਮਾਰਦਾ ਸਮੁੰਦਰ ਸੰਭਾਲੀ ਬੈਠੇ ਨੇ। ਅੱਜ ਆਪਾਂ ਉਹਨਾਂ ਦਾ 400 ਸਾਲਾ ਪਾਵਨ ਪ੍ਰਕਾਸ਼ ਦਿਹਾੜਾ ਮਨਾ ਰਹੇ, ਕਿਉਂਕਿ ਧਰਮ ਦੇ ਆਗੂ ਨੇ, ਸਾਰੇ ਧਰਮਾਂ ਦੀ ਆਜ਼ਾਦੀ ਦੀ ਗੱਲ ਕਰਨ ਵਾਲੇ ਨੇ। ਪਰ ਇੱਥੇ ਇੱਕ ਇਹ ਵੀ ਗੱਲ ਮਹਿਸੂਸ ਹੋਏਗੀ ਕਿ ਨੌਵੇਂ ਪਾਤਸ਼ਾਹ ਜੇ ਕੁੱਲ ਦੁਨੀਆਂ ਦੇ ਧਰਮਾਂ ਦੀ ਆਜ਼ਾਦੀ ਦੀ ਗੱਲ ਕਰਦੇ ਨੇ, ਫਿਰ ਉਹਨਾਂ ਦਾ ਪ੍ਰਕਾਸ਼ ਪੁਰਬ ਇਕੱਲੇ ਸਿੱਖ ਹੀ ਕਿਉਂ ਮਨਾਉਣ? ਉਹਨਾਂ ਦਾ ਪ੍ਰਕਾਸ਼ ਦਿਨ ਤੇ ਸਾਰੇ ਧਰਮਾਂ ਵਾਲਿਆਂ ਨੂੰ ਮਨਾਉਣਾ ਚਾਹੀਦਾ, ਕਿਉਂਕਿ ਸਾਰੇ ਧਰਮਾਂ ਦੇ ਉੱਤੇ ਜਦੋਂ ਖਤਰਾ ਪੈਂਦਾ ਹੈ ਤੇ ਸਾਡਾ ਬਾਪੂ ਉਹਨਾਂ ਦੇ ਉੱਤੇ ਖਤਰਾ ਵੀ ਕੋਈ ਨਹੀਂ, ਆਪ ਸਿਰ ਵਢਾਉਣ ਵਾਸਤੇ ਤੁਰ ਪੈਂਦਾ ਹੈ। ਸਤ ਸੰਗਤ, ਐਸੇ ਦੀਨ ਦਿਆਲ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ, ਛੇਵੇਂ ਪਾਤਸ਼ਾਹ ਮਹਾਰਾਜ ਦੀ ਗੱਲ ਕਰ ਰਿਹਾ ਸਾਂ। ਸਤਿਗੁਰੂ ਜੀ ਦੀਆਂ ਜਿੰਨੀਆਂ ਵਡਿਆਈਆਂ ਕਰੀਏ ਓਨੀਆਂ ਥੋੜੀਆਂ, ਜਿਹਬਾ ਏਕ ਅਨੇਕ ਗੁਣ, ਗੁਣ ਬਹੁਤੇ ਨੇ ਇੱਕ ਜਵਾਨ ਨਾਲ ਕਿੱਥੇ ਦੱਸੇ ਜਾ ਸਕਦੇ। ਆਪ ਗ੍ਰਿਸ਼ਤੀ ਨੇ, ਉਹਨਾਂ ਦੇ ਘਰ 6 ਬੱਚੇ ਨੇ, 5 ਪੁੱਤਰ ਤੇ 1 ਪੁੱਤਰੀ ਆ। 6 ਬੱਚਿਆਂ ਦੇ ਹੁੰਦਿਆਂ ਹੋਇਆ ਸਤਿਗੁਰੂ ਸਾਹਿਬ ਜੀ ਫਿਰ ਵੀ ਬਹੁਤਿਆਂ ਨੂੰ ਆਪਣੇ ਬੱਚਿਆਂ ਬੜਾ ਪਿਆਰ ਦਿੰਦੇ ਨੇ। ਉਹਨਾਂ ਵਿੱਚੋਂ ਸੁਥਰੇ ਸ਼ਾਹ ਉਹਨੂੰ ਆਪਣਾ ਪੁੱਤ ਬਣਾ ਕੇ ਪਾਲਦੇ ਨੇ, ਇਹਨਾਂ ਵਿੱਚੋਂ ਬੀਬੀ ਕੌਲਾ ਉਹਨੂੰ ਆਪਣੇ ਧੀ ਬਣਾਉਂਦੇ ਨੇ। ਸਤਿਗੁਰੂ ਮਹਾਰਾਜ ਇੱਥੇ ਬਸ ਨਹੀਂ, ਪੈਂਦਾ ਖਾਨ ਨੂੰ ਆਪਣਾ ਪੁੱਤ ਬਣਾ ਕੇ ਪਾਲਦੇ ਨੇ, ਪਰ ਪੈਂਦਾ ਖਾਨ ਗਦਾਰੀ ਕਰ ਗਿਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੀ ਜ਼ਿੰਦਗੀ ਅੰਦਰ 4 ਧਰਮ ਯੁੱਧ ਲੜੇ, ਉਹਨਾਂ 4 ਧਰਮ ਯੁੱਧ ਦੀ ਦਾਸਤਾਨ ਨੂੰ ਪੜ੍ਹ ਕੇ ਕਿਤੇ ਮਨ ਅੰਦਰ ਇਹ ਖਿਆਲ ਨਾ ਆ ਜਾਏ, ਕਿਤੇ ਉਹਨਾਂ ਜੰਗਾਂ ਯੁੱਧਾਂ ਦੀ ਕਹਾਣੀ ਸੁਣ ਕੇ ਜਾਂ ਪੜ੍ਹ ਕੇ ਇਹ ਖਿਆਲ ਨਾ ਆ ਜਾਏ ਕਿ ਸਿੱਖਾਂ ਦੇ ਗੁਰੂ ਲੜਾਕੇ ਸਨ। ਯਾਦ ਰੱਖਣਾ ਭੈਣੋ ਤੇ ਬੀਬੀਓ, ਸਤਿਕਾਰਯੋਗ ਗੁਰਸਿੱਖ ਭਰਾਵੋ, ਸਾਡੇ ਗੁਰੂ ਲੜਾਕੇ ਨਹੀਂ ਸਨ, ਸਾਡੇ ਗੁਰੂਆਂ ਨੂੰ ਗਲ ਪਿਆ, ਢੋਲ ਵਜਾਉਣਾ ਪਿਆ, ਉਹ ਲੜਨਾ ਨਹੀਂ ਸੀ ਚਾਹੁੰਦੇ, ਉਹ ਤੇ ਅਮਨ ਦੇ ਪੈਗੰਬਰ ਸਨ, ਉਹ ਤੇ ਇਸ ਧਰਤੀ ਦੇ ਉੱਤੇ ਸ਼ਾਂਤੀ ਦੇ ਅਵਤਾਰ ਬਣ ਕੇ ਆਏ ਸਨ, ਉਹਨਾਂ ਨੂੰ ਲੜਨਾ ਪਿਆ। ਚੌਥੀ ਜੰਗ ਕਰਤਾਰਪੁਰ ਦੀ ਧਰਤੀ ਦੇ ਉੱਤੇ ਹੋਈ, 4 ਧਰਮ ਯੁੱਧਾਂ ਦੇ ਜੇਤੂ ਜਰਨੈਲ ਸਤਿਗੁਰੂ ਮਹਾਰਾਜ ਬਣੇ, ਮੁਖਲਸ ਖਾਨ ਮਾਰਿਆ ਗਿਆ, ਕਾਲੇ ਖਾਂ ਮਾਰਿਆ ਗਿਆ, ਕੁਤਬ ਖਾਂ ਮਾਰਿਆ ਗਿਆ, ਪੈਂਦੇ ਖਾਨ ਹੱਥੀ ਪਾਲਿਆ ਹੋਇਆ, ਪੁੱਤਾਂ ਨਾਲੋਂ ਵੱਧ ਪਿਆਰ ਕਰਨ ਵਾਲਾ ਸਤਿਗੁਰੂ ਮਹਾਰਾਜ ਪੈਂਦੇ ਖਾਨ ਦੇ ਉੱਤੇ ਕਿਸ ਕਦਰ ਸਤਿਗੁਰੂ ਮਹਾਰਾਜ ਅਹਿਸਾਨ ਕਰਦੇ ਨੇ, ਉਹਨੂੰ ਮਾਰਨ ਲੱਗੇ ਵੀ ਉਹਨੂੰ ਖੁਦਾ ਦੀ ਯਾਦ ਦਵਾਉਂਦੇ ਨੇ। ਕਰਤਾਰਪੁਰ ਦਾ ਜੰਗ ਜਿੱਤਿਆ ਗਿਆ। ਕਰਤਾਰਪੁਰ ਦੀ ਜੰਗ ਦੇ ਅੰਦਰ ਇੱਕ ਕ੍ਰਿਸ਼ਮਾ ਵਾਪਰਦਾ, ਜਿਹੜਾ ਕ੍ਰਿਸ਼ਮਾ ਮੈਂ ਇਸ ਦਾਸਤਾਨ ਦਾ ਬੇਸ ਬਣਾਉਣਾ ਚਾਹੁੰਦਾ, ਬੁਨਿਆਦ ਬਣਾਉਣੀ ਚਾਹੁੰਦਾ। ਸਤ ਸੰਗਤ, ਕਰਤਾਰਪੁਰ ਦੀ ਜੰਗ ਤੋਂ ਵੀ ਪਹਿਲਾਂ ਇੱਕ ਨਿੱਕੀ ਜਿਹੀ ਗੱਲ ਹੋਰ ਗੌਰ ਨਾਲ ਸੁਣਿਓ। ਤੁਸੀਂ ਗੁਰੂ ਮਹਾਰਾਜ ਦੇ ਘਰ ਵਿੱਚ ਰਹਿੰਦੇ ਹੋ, ਨੌਵੇਂ ਪਾਤਸ਼ਾਹ ਜੀ ਦਾ ਆਪਣਾ ਘਰ ਹੈ, ਉਹਨਾਂ ਦੇ ਵਿਹੜੇ ਅੰਦਰ ਤੁਸੀਂ ਸਮਾਧੀਆਂ ਲਾ ਕੇ ਬੈਠੇ ਹੋ। ਬੜੇ ਕਰਮਾਂ ਵਾਲੇ ਪਿੰਡ ਹੁੰਦੇ ਨੇ, ਜਿਨ੍ਹਾਂ ਪਿੰਡਾਂ ਦੇ ਨਾਮ ਇਤਿਹਾਸ ਦੇ ਪੰਨਿਆਂ ਦੇ ਉੱਤੇ ਸੁਨਹਿਰੀ ਅੱਖਰਾਂ ਨਾਲ ਲਿਖੇ ਜਾਂਦੇ ਨੇ। ਮੈਂ ਕਵਿਤਾ ਲਿਖੀ ਸੀ, ਭਾਗਾਂ ਵਾਲੇ ਪਿੰਡਾਂ ਦੇ ਨਾਂ ਵਿੱਚ ਇਤਿਹਾਸ ਦੇ ਆਉਂਦੇ, ਬੜੇ ਕਰਮਾਂ ਵਾਲੇ ਪਿੰਡ ਹੁੰਦੇ ਆ ਜਿਹੜੇ ਪਿੰਡ ਇਤਿਹਾਸ ਦੇ ਪੰਨਿਆਂ ਦੇ ਉੱਤੇ ਉੱਕਰੇ ਜਾਂਦੇ ਨੇ। ਖਾਲਸਾ ਜੀ, ਬਹੁਤ ਵਿਦਵਾਨਾਂ ਨੂੰ ਤੁਸੀਂ ਸੁਣਦੇ ਹੋ ਕਿ ਨੌਵੇਂ ਪਾਤਸ਼ਾਹ ਮਹਾਰਾਜ ਬਚਪਨ ਦੇ ਅੰਦਰ ਆਪਣੇ ਕੱਪੜੇ ਉਤਾਰ ਕੇ ਗਰੀਬਾਂ ਨੂੰ ਦੇ ਆਉਂਦੇ ਨੇ, ਆਪਣੇ ਖਿਡੌਣੇ ਆਪਣੇ ਸਾਥੀਆਂ ਨੂੰ ਦੇ ਆਉਂਦੇ ਨੇ, ਸਮੇਂ ਦੇ ਰਿਵਾਜ ਮੁਤਾਬਕ ਮਾਤਾ ਨਾਨਕੀ ਗਲ ਵਿੱਚ ਗਹਿਣੇ ਪਾ ਕੇ ਤੁਰਦੇ ਨੇ ਤੇ ਉਹ ਗਹਿਣੇ ਵੀ ਗਰੀਬਾਂ ਨੂੰ ਵੰਡ ਆਉਂਦੇ ਨੇ। ਮਾਤਾ ਨਾਨਕੀ ਜੀ ਨੇ 6ਵੇਂ ਗੁਰਦੇਵ ਨੂੰ ਕਹਿਣਾ, ਪਾਤਸ਼ਾਹ
ਇਹਦਾ ਨਾਮ ਤੁਸੀਂ ਤੇਗ ਬਹਾਦਰ ਰੱਖਿਆ, ਇਹ ਤੇ ਸਾਰਾ ਕੁਝ ਹੀ ਤਿਆਗੀ ਜਾ ਰਿਹਾ, ਇਹ ਤੇ ਸਾਰਾ ਕੁਝ ਕਰਦਾ ਹੋਰਾਂ ਵਿੱਚ ਵੰਡੀ ਜਾ ਰਿਹਾ, ਇਹਦਾ ਨਾਮ ਮੈਨੂੰ ਜਾਪਦਾ ਵੀ ਤੇਗ ਬਹਾਦਰ ਨਹੀਂ, ਇਹਦਾ ਨਾਮ ਤੇ ਤਿਆਗਮਲ ਰੱਖ ਦਿਓ, ਇਹ ਤੇ ਸਾਰਾ ਕੁਝ ਤਿਆਗੀ ਜਾ ਰਿਹਾ। ਇਹ ਤੇ ਨਿੱਕੀ ਉਮਰ ਦੇ ਅੰਦਰ ਖਿਡੌਣਿਆਂ ਨਾਲ ਬੱਚਿਆਂ ਨੂੰ ਪਿਆਰ ਹੁੰਦਾ, ਇਹ ਖਿਡੌਣੇ ਵੀ ਤਿਆਗੀ ਜਾ ਰਿਹਾ, ਇਹ ਵਸਤਰ ਵੀ ਤਿਆਗੀ ਜਾ ਰਿਹਾ, ਇਹ ਗਹਿਣੇ ਵੀ ਤਿਆਗੀ ਜਾ ਰਿਹਾ, ਇਹ ਤੇ ਤਿਆਗ ਦੀ ਮੂਰਤ ਬਣਦਾ ਜਾ ਰਿਹਾ, ਇਹਦਾ ਨਾਮ ਤਿਆਗਮਲ ਰੱਖ ਦਿਓ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਮਾਤਾ ਜੀ ਨੇ ਕਰਵਾਉਣਾ, ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ ਲੈ ਕੇ ਜਾਣਾ, ਵੱਡੇ ਭਰਾਵਾਂ ਦੇ ਨਾਲ ਦਰਬਾਰ ਸਾਹਿਬ ਜਾ ਕੇ ਚੌਂਕੜਾ ਮਾਰ ਕੇ ਬਹਿ ਕੇ ਕੀਰਤਨ ਸੁਣਨਾ, ਉੱਥੋਂ ਵਿਹਲੇ ਹੋ ਕੇ ਪ੍ਰਸ਼ਾਦ ਪਾਣੀ ਛਕਣਾ। ਮੇਰੇ ਉਸਤਾਦ ਸੱਚਖੰਡ ਵਾਸੀ ਬਾਪੂ ਸੂਰ ਸਿੰਘ ਸੀਤਲ ਜੀ ਦੀ ਕਿਤਾਬ ਹੈ, ਕਿਤਾਬ ਦਾ ਨਾਮ ਹੈ ਲਾਸਾਨੀ ਸ਼ਹੀਦ ਗੁਰੂ ਤੇਗ ਬਹਾਦਰ। ਉਹਦੇ 18 ਨੰਬਰ ਸਫ਼ੇ ਦੇ ਉੱਤੇ ਬਾਪੂ ਜੀ ਨੇ ਲਿਖਿਆ ਹੈ, ਕਹਿਣ ਲੱਗੇ ਪ੍ਰਸ਼ਾਦਾ ਪਾਣੀ ਛੱਕ ਕੇ ਮਾਤਾ ਜੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਭਾਈ ਗੁਰਦਾਸ ਜੀ ਦੇ ਕੋਲ ਘੱਲਣਾ ਕਿ ਜਾਓ ਜਾ ਕੇ ਪੰਜਾਬੀ ਪੜ੍ਹ ਕੇ ਆਓ ਅਤੇ ਜਾਓ ਜਾ ਕੇ ਗੁਰਬਾਣੀ ਸਿੱਖ ਕੇ ਆਓ। ਅੱਜ ਬਹੁਤ ਸਾਡੇ ਸਿੱਖਾਂ ਦੇ ਬੱਚੇ ਡਿਗਰੀਆਂ ਕਰ ਗਏ, ਬੜੀ ਉਚੇਰੀ ਵਿੱਦਿਆ ਪ੍ਰਾਪਤ ਕਰ ਗਿਆ, ਜੇ ਕਿਸੇ ਨੂੰ ਪੁੱਛੀਏ ਕਿੰਨਾ ਪੜ੍ਹਿਆ, ਇੱਥੋਂ ਤੱਕ ਵੀ ਸੁਣ ਕੇ ਖੁਸ਼ੀ ਹੁੰਦੀ ਜਦੋਂ ਕੋਈ ਕਹਿੰਦੇ ਮੈਂ ਇੰਗਲਿਸ਼ ਦੀ ਡਬਲ MA ਹੈ। ਬਹੁਤ ਸਾਡੀਆਂ ਧੀਆਂ ਭੈਣਾਂ ਕਹਿ ਦਿੰਦੀਆਂ ਵੀ ਮੈਂ ਆਹ ਡਿਗਰੀ ਕੀਤੀ ਹੈ, ਕੋਈ ਕਹਿੰਦਾ ਮੈਂ LLB ਕੀਤੀ ਹੈ, ਕੋਈ ਕਹਿੰਦਾ ਇੱਕ ਨਵਾਂ ਕੋਰਸ ਚੱਲਿਆ ਉਹ ਨਵੀਂ ਬਿਮਾਰੀ ਜੀ ਸਾਰੇ ਘਰ ਘਰ ਵਿੱਚ ਵੜ ਗਈ ਆ, ਆਈਲੈਟ ਦੀ ਬਿਮਾਰੀ, ਉਹ ਆਈਲੈਟ ਕਰਕੇ ਬੜਾ ਮਾਣ ਮਹਿਸੂਸ ਕਰਦੇ ਨੇ, ਕਿੱਡਾ IPS ਦਾ ਜਿਵੇਂ ਕੋਰਸ ਹੁੰਦਾ ਨਾ, ਇਵੇਂ ਦੱਸਦੇ ਨੇ। ਬਹੁਤ ਪੜ੍ਹ ਗਿਆ ਸਾਡੇ ਬੱਚੇ, ਪਰ ਜੇ ਕਹੀਏ ਗੁਰਬਾਣੀ ਪੜ੍ਹਨੀ ਸਿੱਖੀ ਆ ਤਾਂ ਅੱਗੋਂ ਜਵਾਬ ਆਉਂਦਾ ਇਹ ਨਹੀਂ ਹਾਲੇ ਸਿੱਖੀ, ਜਪਜੀ ਸਾਹਿਬ ਨਹੀਂ ਸਿੱਖਿਆ ਸੀ, ਬਾਕੀ ਅਸੀਂ ਸਾਰਾ ਕੁਝ ਹੀ ਸਿੱਖ ਲਿਆ। ਗੁਰੂ ਤੇਗ ਬਹਾਦਰ ਮਹਾਰਾਜ ਭਾਈ ਗੁਰਦਾਸ ਜੀ ਦੇ ਕੋਲੋਂ ਗੁਰਬਾਣੀ ਸਿੱਖਣ ਜਾਂਦੇ ਨੇ, ਗੁਰਬਾਣੀ ਸਿੱਖਣ ਤੋਂ ਬਾਅਦ ਅੰਦਰ ਸਾਹਿਬਜ਼ਾਦੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਸ਼ਸਤਰ ਵਿਦਿਆ ਸਿੱਖਣ ਜਾਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਨੂੰ ਇਹੋ ਕਿਹਾ ਜਾਂਦਾ ਕਿ ਬ੍ਰਹਮ ਗਿਆਨੀ ਨਾਮ ਵਾਲਾ, ਨਾਮ ਜਪਣ ਵਾਲੇ ਨੇ ਅਤੇ ਭਗਤੀ ਕਰਨ ਵਾਲੇ ਨੇ। ਅੱਜ ਵੀ ਅਕਾਲ ਤਖ਼ਤ ਸਾਹਿਬ ਅਤੇ ਬਾਬਾ ਬੁੱਢਾ ਸਾਹਿਬ ਜੀ ਦੀ 3.5 ਫੁੱਟੀ ਕਿਰਪਾਨ ਪਈ ਆ, 6ਵੇਂ ਪਾਤਸ਼ਾਹ ਮਹਾਰਾਜ ਨੂੰ ਜੰਗੀ ਕੌਤਕ ਸਿਖਾਉਣ ਦਾ ਉਸਤਾਦ ਬਾਬਾ ਬੁੱਢਾ ਹੈ, 9ਵੇਂ ਪਾਤਸ਼ਾਹ ਮਹਾਰਾਜ ਨੂੰ ਕਿਰਪਾਨ ਤਲਾਉਣ ਦੀ ਟ੍ਰੇਨਿੰਗ ਦੇਣ ਵਾਲੇ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਨੇ, ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਕਿਰਪਾਨ ਤਲਾਉਣੀ ਸਿੱਖੀ ਹੈ। ਸ਼ਸਤਰਧਾਰੀ ਸੂਰਮਾ 11.5 ਸਾਲ ਦੀ ਉਮਰ ਦੇ ਅੰਦਰ ਆ ਤੁਹਾਡੇ ਨਜ਼ਦੀਕ ਲਖਨੌਰ ਸਾਹਿਬ ਦੇ ਰਹਿਣ ਵਾਲੇ ਸਾਡੇ ਪੰਥ ਦੀਆਂ ਸਤਿਕਾਰੀਆਂ ਹਸਤੀਆਂ ਬਾਬਾ ਲਾਲ ਚੰਦ ਅਤੇ ਮਾਤਾ ਬਿਸ਼ਨ ਕੌਰ, ਉਹਨਾਂ ਦੇ ਜਿਗਰ ਦਾ ਟੁਕੜਾ ਹਨ ਸਤਿਕਾਰਯੋਗ ਬੇਟਾ ਗੁਜਰੀ ਜੀ। ਮਾਤਾ ਗੁਜਰੀ ਜੀ ਦੇ ਨਾਲ ਆਨੰਦ ਕਾਰਜ ਹੁੰਦਾ, ਉਦੋਂ ਮਾਤਾ ਜੀ ਦੀ ਉਮਰ 9.5 ਸਾਲਾਂ ਦੀ ਸੀ ਅਤੇ 9ਵੇਂ ਪਾਤਸ਼ਾਹ ਜੀ ਦੀ ਉਮਰ 11.5 ਸਾਲਾਂ ਦੀ। 11.5 ਸਾਲ ਦੀ ਉਮਰ ਤੱਕ 9ਵੇਂ ਪਾਤਸ਼ਾਹ ਨੇ ਆਪਣੇ ਪਰਿਵਾਰ ਅੰਦਰ ਬੜੇ ਉਤਰਾਅ ਚੜ੍ਹਾਅ ਤੱਕੇ ਹੈ। ਲੈਕਚਰ ਲੰਬਾ ਹੁੰਦਾ ਜਾ ਰਿਹਾ, ਢਾਡੀ ਕਲਾ ਦੀ ਸੁੰਦਰ ਬੰਦਗੀ ਕੋਰੜਾ ਆਪ ਜੀ ਦੀ ਸੇਵਾ ਦੇ ਵਿੱਚ ਕਹਾਉਣ ਲੱਗਾ ਹਾਂ। ਮੈਂ ਬਹੁਤੇ ਲੰਬੇ ਲੈਕਚਰ ਦਾ ਆਦੀ ਨਹੀਂ ਹੈ, ਕਵਿਤਾ ਪੇਸ਼ ਕਰਵਾਉਣ ਤੋਂ ਪਹਿਲਾਂ ਮੂੰਹ ਆਏ ਸ਼ਬਦ ਕਹਿਣ ਲੱਗਾ ਹੈ। ਆਪਣੇ ਘਰ ਅੰਦਰ ਖੁਸ਼ੀ ਦਾ ਪ੍ਰੋਗਰਾਮ ਹੋਵੇ ਪਰ ਰੰਗ 'ਚ ਭੰਗ ਪਾਉਣਾ ਚਾਹੁੰਦੀ ਹੈ ਸਰਕਾਰ, ਗੁਰੂ ਤੇਗ ਬਹਾਦਰ ਜੀ ਦੀ ਭੈਣ ਦਾ ਆਨੰਦ ਕਾਰਜ ਹੈ, ਬੀਬੀ ਬੀਰੋ ਜੀ ਦਾ ਵਿਆਹ ਹੋਣਾ, ਭੜਕੇ ਬਰਾਤ ਆਉਣੀ ਹੈ ਅਤੇ ਰਾਤ ਨੂੰ ਮੁਗਲੀਆ ਫੌਜਾਂ ਨੇ ਘੇਰਾ ਪਾ ਲਿਆ ਅੰਮ੍ਰਿਤਸਰ ਸਾਹਿਬ ਨੂੰ। ਸਤ ਸੰਗਤ, ਜੋ ਨਿਕੜੀ ਉਮਰ ਦੇ ਅੰਦਰ ਬੱਚੇ ਵੇਖਦੇ ਨੇ ਮਨ ਅੰਦਰ ਅਮਿਟ ਯਾਦਾਂ ਪਾ ਜਾਂਦੀਆਂ ਨੇ ਇਹਨਾਂ ਚੀਜ਼ਾਂ ਦੀਆਂ, ਰੰਗ 'ਚ ਭੰਗ ਪਿਆ ਆਪਣੀ ਭੈਣ ਦਾ ਵਿਆਹ, ਸਮੇਂ ਦੀ ਸਰਕਾਰ ਨੂੰ ਖਰਾਬ ਕਰਦਿਆਂ ਵੇਖਿਆ, ਸਤ ਸੰਗਤ ਮਨ ਅੰਦਰ ਬੜੇ ਉਤਰਾਅ ਚੜ੍ਹਾ ਆਏ। ਬਾਬਾ ਅਟਲ ਰਾਏ ਜੀ ਦੀ ਮੌਤ, ਬਾਬਾ ਗੁਰਦਿੱਤਾ ਜੀ ਦਾ ਅਕਾਲ ਤਲਾਣਾ, ਬਾਬੇ ਤੇਗ ਬਹਾਦਰ ਦੇ ਸੀਨੇ ਦੇ ਉੱਤੇ ਅਮਿਟ ਯਾਦਾਂ ਛੱਡਦਾ, ਦੋ ਵੱਡੇ ਭਰਾਵਾਂ ਦਾ ਸੰਸਾਰ ਤੋਂ ਚਲੇ ਜਾਣਾ, ਆਪਣੀ ਭੈਣ ਦੇ ਵਿਆਹ ਵਿੱਚ ਰੰਗ 'ਚ ਭੰਗ ਪੈਂਦਾ ਵੇਖਣਾ, ਬਾਬੇ ਤੇਗ ਬਹਾਦਰ ਦੀ ਜ਼ਿੰਦਗੀ ਦੇ ਅੰਦਰ 81 ਤੇਗ ਦੀ ਮੁਹੱਬਤ ਉਹਨਾਂ ਪਾਲੀ ਆ, ਆਪਣੀ ਤੇਗ ਨੂੰ ਘੁੱਟ ਕੇ ਫੜ ਕੇ ਆਪਣੇ ਸੀਨੇ ਨਾਲ ਲਾਉਂਦੇ ਨੇ। ਕਰਤਾਰਪੁਰ ਦੀ ਜੰਗ ਦੇ ਅੰਦਰ ਸਤਿਗੁਰੂ ਮਹਾਰਾਜ ਨਿਕਲੀ ਉਮਰ ਦੇ ਅੰਦਰ ਜ਼ੋਰ ਦਿਖਾਉਂਦੇ ਨੇ, ਅਤੇ ਲਖਨੌਰ ਸਾਹਿਬ ਵਾਲੇ ਮੈਨੇਜਰ ਸਾਹਿਬ ਬੈਠੇ ਆ ਇੱਥੇ ਨਾ, ਇੱਕ ਬੀਬੀ ਆ ਸੁਖਵੰਤ ਕੌਰ, ਉਹਦੀ ਲਿਖੀ ਕਿਤਾਬ ਹੈ ਇਤਿਹਾਸਕ ਸਿੱਖ ਨਾਰੀਆਂ। ਉਹ ਬੀਬੀ ਸੁਖਵੰਤ ਕੌਰ ਪ੍ਰਿੰਸੀਪਲ ਸਤਵੀਰ ਸਿੰਘ ਦੀ ਲੜਕੀ ਆ, ਉਹਨੇ ਉਸ ਕਿਤਾਬ ਵਿੱਚ ਲਿਖਿਆ ਕਿ ਕਰਤਾਰਪੁਰ ਦੀ ਜੰਗ ਦੇ ਵਿੱਚ ਬਾਬਾ ਤੇਗ ਬਹਾਦਰ ਜਦੋਂ ਤੇਗ ਦੇ ਯੌਰ ਦਿਖਾਉਂਦਾ ਹੈ ਅਤੇ ਮਾਤਾ ਗੁਜਰੀ ਕੋਠੇ 'ਤੇ ਚੜ੍ਹ ਕੇ ਜਕਾਰੇ ਲਾਉਂਦੀ, ਮਾਤਾ ਗੁਜਰੀ ਕੋਠੇ 'ਤੇ ਚੜ੍ਹ ਕੇ ਜਕਾਰੇ ਲਾਉਂਦੀ ਆਪਣੇ ਪਤੀ ਨੂੰ ਲੜਦਿਆਂ ਵੇਖ ਕੇ। ਕਿਹੜੀਆਂ ਮਾਵਾਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ, ਅਤੇ ਕਿਹੜੀਆਂ ਭੈਣਾਂ ਨੇ ਜਿਹੜੇ ਆਪਣੇ ਭਰਾਵਾਂ ਨੂੰ, ਅਤੇ ਕਿਹੜੀਆਂ ਪਤਨੀਆਂ ਨੇ ਜਿਹੜੇ ਆਪਣੇ ਪਤੀਆਂ ਨੂੰ,
ਧਰਮ ਦੀ ਖਾਤਰ ਲੜਦਿਆਂ ਵੇਖ ਕੇ ਜਕਾਰੇ ਲਾਉਣ ਦੀ ਹੈਸੀਅਤ ਰੱਖਦੀਆਂ ਹੋਣ। ਇਹ ਬਾਣੀ ਤੋਂ ਬਿਨਾਂ ਭੈਣੋ ਐਸੀ ਬਰਕਤ ਨਹੀਂ ਆਉਂਦੀ, ਬਾਣੀ ਦਾ ਪ੍ਰਤਾਪ ਨਿਤਨੇਮ ਤੋਂ ਬਿਨਾਂ ਇਹ ਰਹਿਮਤਾਂ ਨਹੀਂ ਮਿਲਦੀਆਂ। ਤੁਹਾਡੇ ਵਿੱਚੋਂ ਸਵੇਰੇ ਜਿਨ੍ਹਾਂ ਨੇ ਨਿਤਨੇਮ ਕੀਤਾ ਹੈ ਮੈਂ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ, ਜਿਨ੍ਹਾਂ ਨੇ ਨਹੀਂ ਕੀਤਾ ਮੈਂ ਉਹਨਾਂ ਵਾਸਤੇ ਆਪਣੇ ਢਾਡੀ ਜਥੇ ਵੱਲੋਂ ਅਰਦਾਸ ਕਰਦਾ, ਵਾਹਿਗੁਰੂ ਜੀ ਕਿਰਪਾ ਕਰਿਓ ਆਪਣੇ ਦਰ ਆਈ ਸਾਰੀ ਸੰਗਤ ਨੂੰ ਨਿਤਨੇਮ ਦੀ ਦਾਤ ਬਖਸ਼ਿਸ਼ ਕਰਿਓ। ਜਿਹਦੇ ਕੋਲ ਬਾਣੀ ਦਾ ਅਭਿਆਸ ਹੈ ਉਸੇ ਦਾ ਸਿੱਖੀ ਤੇ ਵਿਸ਼ਵਾਸ ਹੈ, ਜਿਹਦੇ ਕੋਲ ਬਾਣੀ ਦਾ ਅਭਿਆਸ ਨਹੀਂ ਕਦੇ ਭੁੱਲਿਓ ਨਾ ਉਹਦਾ ਸਿੱਖੀ ਦੇ ਉੱਤੇ ਬਹੁਤਾ ਚਿਰ ਵਿਸ਼ਵਾਸ ਨਹੀਂ ਰਹਿੰਦਾ। ਬਾਣੀ ਦੇ ਅਭਿਆਸ ਨਾਲ ਸਿੱਖੀ ਦਾ ਵਿਸ਼ਵਾਸ ਬਣਦਾ ਹੈ। ਅੱਜ ਕਰਤਾਰਪੁਰ ਦੀ ਜੰਗ ਜਿੱਤ ਕੇ ਛੇਵੇਂ ਪਾਤਸ਼ਾਹ ਮਹਾਰਾਜ ਤੁਰ ਲੱਗੇ ਨੇ ਕੀਰਤਪੁਰ ਸਾਹਿਬ ਨੂੰ, ਕੀਰਤਪੁਰ ਸਾਹਿਬ ਨੂੰ ਚੱਲੇ ਨੇ ਤੇ ਸਾਹਿਬਜ਼ਾਦਾ ਜੀ ਦੀ ਉਮਰ 13-14 ਸਾਲਾਂ ਦੀ ਆ ਤੇ ਕਰਤਾਰਪੁਰ ਦੀ ਜੰਗ ਦੇ ਅੰਦਰ ਬਹੁਤੇ ਬੰਦੇ ਮੁਗਲਾਂ ਦੇ ਮਾਰੇ ਗਏ। ਜਿੰਨੀ ਫੌਜ ਚੜ ਕੇ ਆਈ ਸਾਰੀ ਮਾਰੀ ਗਈ। ਦੁਲੇਲ ਖਾਂ ਵਰਗੇ, ਬਲੀ ਖਾਂ ਵਰਗੇ ਇਹ ਲੋਕ ਬਚ ਗਏ। ਇਹ ਕਹਿਣ ਲੱਗੇ ਹੁਣ ਗੁਰੂ ਚੱਲਿਆ ਕੀਰਤਪੁਰ ਨੂੰ, ਜਲੰਧਰ ਵੱਲ ਦੀ ਜਾਣਾ ਆਪਾਂ ਕਿੰਨਾ ਚੰਗਾ ਹੋਵੇ, ਰਸਤੇ ਦੇ ਵਿੱਚ ਮੋਰਚੇ ਲਾ ਕੇ ਗੁਰੂ ਨਾਲ ਲੋਹੇ ਨਾਲ ਲੋਹਾ ਲਵਾਂਗੇ। ਇੱਧਰ ਸਤਿਗੁਰੂ ਤੁਰਨ ਲੱਗੇ ਨੇ, ਧੀਰ ਮੱਲ ਦਲਦਾ ਖੋਟਾ ਵਿਅਕਤੀ ਹੈ ਤਾਂ ਗੁਰੂਆਂ ਦੇ ਪਰਿਵਾਰ ਦੇ ਵਿੱਚੋਂ ਹੈ, ਧੀਰ ਮੱਲ ਛੇਵੇਂ ਪਾਤਸ਼ਾਹ ਮਹਾਰਾਜ ਦਾ ਪੋਤਰਾ ਲੱਗਦਾ, ਧੀਰ ਮੱਲ ਦਲਦਾ ਖੋਟਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਅੰਦਰ ਰੱਖ ਕੇ ਬਾਹਰ ਜਿੰਦਰਾ ਮਾਰ ਕੇ ਤੇ ਮਰਨ ਵਰਤ ਉੱਤੇ ਬਹਿ ਜਾਂਦਾ, ਕਹਿੰਦਾ ਮੈਂ ਤਾਂ ਜਾਣਾ ਹੀ ਨਹੀਂ, ਮੈਂ ਇਹ ਬੀੜ ਹੀ ਨਹੀਂ ਤੁਹਾਨੂੰ ਦੇਣੀ, ਤੁਸੀਂ ਨਾ ਜਾਓ। ਦਿਲੋਂ ਇਹ ਚਾਹੁੰਦਾ ਕਿ ਸਤਿਗੁਰੂ ਚਲੇ ਜਾਣ ਤੇ ਮੈਂ ਗੱਦੀ ਲਾਵਾਂ, ਤੇ ਛੇਵੇਂ ਪਾਤਸ਼ਾਹ ਕਹਿੰਦੇ ਖੋਟਾ ਦਲਦਾ ਇਹਨੂੰ ਇਸੇ ਤਰ੍ਹਾਂ ਇੱਥੇ ਬੈਠਾ ਰਹਿਣ ਦਿਓ। ਭਾਈ ਗੁਰਦਾਸ ਜੀ ਬੜੀ ਪਾਵਨ ਬੀੜ ਅਤੇ ਬਾਬੇ ਧੀਰ ਮੱਲ ਨੂੰ ਛੱਡ ਕੇ ਸਤਿਗੁਰੂ ਤੁਰਨ ਲੱਗੇ ਨੇ, ਸਾਰਾ ਬਹੀਰ ਚੱਲਿਆ, ਹਾਥੀ ਘੋੜੇ ਊਂਟ ਕਿਵੇਂ ਸ਼ਿੰਗਾਰੇ ਗਏ, ਕਿਵੇਂ ਗੁਰੂ ਗੁਰੂ ਜਪਣ ਵਾਲੇ ਗੁਰਸਿੱਖ ਤੁਰਨ ਲੱਗੇ ਨੇ। ਕਰਤਾਰਪੁਰ ਤੋਂ ਕੀਰਤਪੁਰ ਵਾਲੀ ਚਾਲੇ ਦਾ ਜੱਥਾ ਆਪ ਜੀ ਦੀ ਸੇਵਾ ਵਿੱਚ ਕਲਿਆਣੇ ਵਾਲਾ ਢਾਡੀ ਜੱਥਾ ਇਹਨਾਂ ਸ਼ਬਦਾਂ ਵਿੱਚ ਪੇਸ਼ ਕਰਦਾ। Thank you.
I'm gonna make it happen.